बिस्मिल्लाहिर्रहमानिर्रहीम। दोस्तों, जैसे कि कल भी हमने बताया था, सुबह भी स्टेटस अपलोड किया था कि मौजूद हैं जी लाहौर में, और आज हम मौजूद हैं उस्ताद मुंतज़र मेहदी साहब की छत के ऊपर। सर्दियों के ठंडे ठंडे दिन हैं और उसमें कुछ गर्म गर्म बातों का इरादा है कुछ अच्छा सा शौक का इरादा है कि आपको एक अच्छा सा शौक दिखाएं। जैसे मैंने कल बताया था कि लोगों को बेहद इसरार के ऊपर एक दफा फिर यही कहते थे कि जी आप लोग सिर्फ कोई फंक्शन वगैरह पे नजर आते हैं, कोई शौक वगैरह नहीं। तो शौक के सिलसिले को रिवाइव किया है बड़े अरसे के बाद, तो इंशाल्लाह कोशिश यही है कि आपको कुछ अच्छे शौक दिखाएं। तो आज हम मौजूद हैं, मैंने आपको बताया, अपने प्यारे भाई उस्ताद मलिक मुंतज़र मेहदी साहब की तरफ, उन्हीं की तरफ चलते हैं। और साथ मौजूद हैं उस्ताद एजाज खान साहब, और इनसे गपशप भी करते हैं, इनसे शौक भी करेंगे और एक अच्छा सा शौक दिखाएंगे भी आपको। भाई साहब की हाल चाल ने? शुक्र खैर मेर सारी एजाज खान साहब सर तुम अल्लाह का बड़ा सहान है। खैर मेर साहब अल्लाह का बड़ा सहान। मर साहब खूब धुप लगी हुई है, ते आज से कल तो काफी ठंड थी, ते आज जरा मौसम बड़ा क्लियर थोड़ी छाते आए हैं, लोगों को अच्छा जहा शौक भी दिखाना है, थोड़ी जी गपशप भी लानी है। धुप तो निकला ही है, अल्लाह करे लोग भी गर्म हो जाए क्यों लोग ने की कर दिता है हाँ जी जी मलिक साहब हाँ जी नहीं कोई नहीं ठीक मैं कह रहा हूँ शाह के धुप लगी है लोगों भी गर्म होना चाहिए क्यों लोग बहुत ठंडे ने क्यों ने तेरे उन्हें तेरी दौड़ ने तेरे आपों को छुपा रखा है तेरी दौलत ने तेरे आपों को छुपा रखा है जी बुजुर्ग ने शराफत का सहारा ले रखा है अच्छा और लोगों ने हमसे बाजी ना लगाने का डोंग रचा रखा है नहीं तुसी तो माशाल्लाह बड़े अच्छे गाते हो रात दी शेर याद करदे रहे हो लाने शेर याद करदे रहे रात नहीं नहीं मेरे ख्याल च तो मुंतज़र तो एक अपनी पहचान है शिनाख्त है एक बड़ा अच्छा शौक बेहतरीन शौक करने दौड़दा है शौक तो होना चाहिए था। तो लोग तो जरूरत होनी चाहिए हिम्मत होनी चाहिए बंदे च ना बाजी लान दी अल्लाह माफ करे इज्जत जिला तो उस पाक परवरदिगार दे हाथे इज्जत अल्लाह पाने देने जिन्हें अच्छे उड़ाने उन्होंने जितना है ते कई लोगों की ख्वाहिश है कि कोई इन्हां ना बाजी ना कोई डाए इन्हां ना बाजी ना कोई डाए अच्छा वो क्यों जो डर तो ना बंदा डर तो ही करता ना जो किसी अच्छे उड़ते हो तो बंदे फिर कोई भी है इमरान खान कर लो या कोई बंदा है पॉपुलर है उनके खिलाफ हो उनके खिलाफ ही लोगों आना है जिंदे अच्छे उड़ते हो अक्सर उनके कीड़े कट देने बंदे बिलकुल यही कोई अल्लाह माफी दे जेडे लोग कई पिछो बैक बैड करते ने मुहाफत करते पिछो गल्ला करते ने जी बाजी नहीं लानी लानी डरते होंगे ना किरदार गलत होवे ना कि यार ये बंदा गलत खेड़ अभी बारो छड़ रहे अल्लाह माफी दे अभी लोगों को टाइम वह दिलाए ने अभी बारो छड़ के पाए ने कबूतर नहीं उस्ताद जी गल बताऊं की है शौक से है मोहब्बत का ना प्यार का ना दलेरी का ना हाँ जी उस पता तो उस दिन चलना है किने जितना है किने हारना नसीबा दे उस तो पहले किसी नु कोई नहीं पता ठीक है ना ते केदे यानी जिन्हें अच्छी तैयारी करनी है अच्छी मेहनत करनी है ते कहने का मकसद है थोड़ा एक नाम और पहचान है थोड़ी छत ते कदी कोई ऐसी नहीं सुनी कि कोई खुदा ना खास्ता कोई कंप्लेंट या कोई ऐसी चीज एक बेहतरीन लाहौर जो थोड़ा शौक तो धड़ले नाल होना चाहिए शायद लोगों नु मेरी मैं उन्होंने मंडी भगवान नु कहा मंडी राबता कीता तीन मरबे दे गाजरां दा नहीं हुंदा दिल नु ताकत दिंदा ओ मंगवाए ने अच्छा मैं कहा यार बंदियां नु खवा खो शायद अल्लाह करे उन्हें दिल ताकत आवे ते थोड़ा जिहा ना उबाला खावे असीं शायद इस गल नु असीं इस गल नु कहंदे ना कि इस छत कोलो किसे ने कोई लैणा होए या कोई बेईमानी साबित कीती होए जो कोई कोई जितिया ना जांदा होए ते कोई ना 50 बहाने ने अच्छा असि लोग को हरे भी होवे जिते लेकिन हूं एक चीज हैगी है कि बाजी ना डानी हो पंजाब आने जी मैं इस करके नहीं बाजा
ਕੋਈ ਕਿਸੇ ਨੇ ਕੋਈ ਬਕਾਇਆ ਲੈਣਾ ਛੱਤ ਤੋਂ ਕੋਈ ਬੇਈਮਾਨੀ ਸਾਬਤ ਕੀਤੀ ਹੈ ਸ਼ਾਇਦ ਮੇਰੀ ਰਿਸ਼ਤੇਦਾਰੀ ਬੜੀ ਜ਼ਿਆਦਾ ਹੈ ਅੱਛਾ ਆਹ ਰਿਸ਼ਤੇਦਾਰੀ ਬੋਲ ਜਾਓ ਜੀ ਮੇਰਾ ਮਨ ਬਾਜੀ ਨਾਲ ਨਹੀਂ ਮੈਂ ਨਾਲ ਜੀ ਮੇਰਾ ਤਲਕ ਬੜਾ ਜੀ ਮੇਰਾ ਪਿਆਰ ਬੜਾ ਜੀ ਨਹੀਂ ਇਹਦੇ ਚ ਕੀ ਤਾਲੁਕ ਹੈ ਸ਼ੌਕ ਸ਼ੌਕ ਆਪਣੀ ਜਗ੍ਹਾ ਸ਼ਾਇਦ ਗੱਲ ਇਹ ਵੇ ਹਾਰ ਜੇ ਤਾਂ ਕੁਦਰਤ ਮੈਂ ਅੱਗੇ ਵੀ ਕਿਹਾ ਅੱਲਾ ਪਾ ਦੇ ਹੱਥੇ ਜਿਹਨੇ ਮਿਹਨਤ ਕਰਨੀ ਉਹਨੇ ਜਿੱਤਣਾ ਹੈ ਤੇ ਬਾਜੀ ਦਲੇ ਨਾਲ ਲਾਣੀ ਚਾਹੀਦੀ ਹੈ ਸਾਡਾ ਅਸੀਂ ਤਾਂ ਤੁਹਾਨੂੰ ਅੱਗੇ ਵੀ ਕਿਹਾ ਮੈਂ ਬਾਹਰ ਦਰਵਾਜ਼ਾ ਕਦੀ ਖੋਲਣੀ ਨੀ ਬੰਦ ਨੀ ਕੀਤਾ ਤਾਲਾ ਨੀ ਲੱਗਾ ਉਹਨੂੰ ਅੱਛਾ ਆ ਮੁਲਕ ਭਾਵੇਂ ਬਾਜੀ ਲਾ ਲਵੇ ਅੱਛਾ ਤਾਂ ਅਸੀਂ ਤਾਂ ਖੁੱਲੇ ਛੱਡੇ ਨੇ ਜਿਹੜਾ ਮਰਜ਼ੀ ਬਾਜੀ ਉਡਾ ਲਵੇ ਅਸੀਂ ਤਾਂ ਕਿੰਨੀ ਦਫ਼ਾ ਕਿਹਾ ਹੈ ਤੇ ਇਹ ਲਾਜ਼ਮੀ ਨੀ ਕਿ ਬੰਦੇ ਨੇ ਜਿੱਤਣਾ ਹੀ ਹੈ ਹਾਰ ਪਹਿਲੇ ਜਿੱਤ ਬਾਅਦ ਵਿੱਚ ਬਿਲਕੁਲ ਇਸੇ ਤਰ੍ਹਾਂ ਹੀ ਹੈ ਬਿਲਕੁਲ 100% ਗੱਲ ਇਸੇ ਤਰ੍ਹਾਂ ਹੀ ਪਰ ਕਹਿਣ ਦਾ ਮਕਸਦ ਹੈ ਜਨਾਬ ਮਲਕ ਸਾਹਿਬ ਤੁਸੀਂ ਕੀ ਕਹੋਗੇ ਕੋਈ ਡਰ ਹੈ ਕੋਈ ਖੌਫ ਹੈ ਜਾਂ ਦੇਖੋ ਸਿੱਧੇ ਲਫ਼ਜ਼ਾਂ 'ਚ ਬੰਦੇ ਨੂੰ ਗੱਲ ਕਰਨੀ ਚਾਹੀਦੀ ਹੈ ਹੁਣ ਤਾਂ ਇੱਥੇ ਤਾਂ ਲੋਕਾਂ ਨੂੰ ਡਰ ਹੈ ਕਿ ਯਾਰ ਇਹਦੇ ਕੋਈ ਜਿੱਤਿਆ ਤਾਂ ਜਾਣਾ ਕੋਈ ਨਹੀਂ ਠੀਕ ਹੈ ਤੇ ਬਾਜ਼ੀ ਕੀ ਲਾਉਣੀ ਸਾਰੇ ਲਾਹੌਰ ਦਾ ਸਾਰੇ ਸ਼ਹਿਰ ਦਾ ਸ਼ੌਕ ਹੁੰਦਾ ਕਬੂਤਰ ਦੇ ਸ਼ੌਕ ਹੀ ਰੱਖੇ ਨੇ ਨਾ ਤੇ ਬਸ ਵੇਖਣਾ ਹਰ ਟਾਈਮ ਇਹ ਨਹੀਂ ਹੋਣਾ ਚਾਹੀਦਾ ਕਿ ਮੈਂ ਜਿੱਤ ਵਾਲੇ ਪੈ ਮੈਂ ਇਹਦੇ ਨਾਲ ਲਾਵਾਂ ਤਾਂ ਮੈਂ ਜਿੱਤ ਜਾਵਾਂਗਾ ਕਿਸੇ ਵੇਲੇ ਬੰਦੇ ਨੂੰ ਪਲੇਅਰ ਨਾਲ ਵੀ ਖੇਡਣਾ ਪੈ ਜਾਂਦਾ ਨਹੀਂ ਜੀ ਮੈਂ ਤੁਹਾਡੀ ਗੱਲ ਅਸੀਂ ਸ਼ਾਹੀ ਉਦੋਂ ਖਿਡਾਰੀ ਨਾਲ ਖੇਲ ਕੇ ਇਨਸਾਨ ਖਿਡਾਰੀ ਬਣਦਾ ਹੈ ਜੋ ਨਵੇਂ ਰੱਖਿਆ ਸੀ ਵੱਡੇ ਸਾਡੀ ਕੋਸ਼ਿਸ਼ ਜਿੰਨੇ ਜ਼ਿਆਦਾ ਉੱਡਦੇ ਉਹਨਾਂ ਨਾਲ ਲਾਈਏ ਬਾਜ਼ੀ ਸਾਡੀ ਤਾਂ ਜੋ ਸਟਾਰਟ ਇੱਥੇ ਦੁਬਾਰਾ ਰੱਖੇ ਨੇ ਸਾਡੀ ਤਾਂ ਖੁਆਇਸ਼ ਹੀ ਹੁੰਦੀ ਹੈ ਜਿੰਨੇ ਜ਼ਿਆਦਾ ਉੱਡਣ ਉਹਦੇ ਨਾਲ ਬਾਜ਼ੀ ਲੱਗੇ ਸਾਡੀ ਤਾਂ ਖੁਆਇਸ਼ ਹੀ ਹੈ ਵੇ ਕਿ ਜਿੰਨੇ ਜ਼ਿਆਦਾ ਉੱਡਣ ਉਹਦੇ ਨਾਲ ਬਾਜ਼ੀ ਉਡਾਣੀ ਹੈ ਤੇ ਤੁਹਾਡੇ ਵੱਲੋਂ ਤਾਂ ਓਪਨ ਗੱਲ ਨਹੀਂ ਹੈ ਕਿ ਸ਼ੌਕ ਲਈ ਦਰਵਾਜ਼ੇ ਸਾਰਿਆਂ ਦੇ ਖੁੱਲੇ ਨੇ ਸ਼ਾਹੀ ਕਈ ਵਾਰ ਮੈਂ ਹੁੰਦਾ ਸੀ ਉਸਤਾਦ ਹੋਰਾਂ ਨੇ ਜਿਹੜੀ ਗੱਲ ਕੀਤੀ ਹੈ ਪਹਿਲੇ ਹੁੰਦਾ ਸੀ ਉਹ ਜੀ ਬਾਜ਼ੀ ਨੰਬਰਦਾਰ ਮੋਟੀ ਲਾਉਂਦਾ ਜੀ ਉਹ ਬਾਜ਼ੀ ਅਸੀਂ ਮਕੂਲ ਲਾਉਂਦੇ ਮਕੂਲ ਤੇ ਲਾਉਣ ਪਹਿਲੇ ਲਿਆਉਂਦੇ ਜੀ ਪਹਿਲੇ ਹੁਣ ਇਹੋ ਕੋਈ ਹੋਰ ਬੰਦਾ ਹੋਵੇ ਹਾਂ ਤੇ 20 ਬੰਦੇ ਦੇ ਪੂਰੇ ਪਹੁੰਚ ਜਾਣਗੇ ਬਾਜ਼ੀ ਲਾਣਾ ਮਾੜਾ ਬੰਦਾ ਹੋਵੇ ਮਾੜਾ ਬੰਦਾ ਹੋਵੇ ਕੋਈ ਚੈਲੰਜ ਕਰੇ ਤੇ ਮੈਂ ਕਹਿੰਦਾ ਇੰਜ ਵਾਮ ਉਹਦਾ ਟੁੱਟੇਗੀ ਸਾਰੀਆਂ ਪਾਰਟੀਆਂ ਇੰਜ ਹੀ ਹੈ ਇਹਦੇ ਤੇ ਕੋਈ ਦੋ ਰਾਏ ਨਹੀਂ ਇਸ ਗੱਲ 'ਚ ਤੇ ਕੋਈ ਦੋ ਰਾਏ ਨਹੀਂ ਅਸੀਂ ਅੱਲਾ ਮਾਰੇ ਡਾਂਗਾ ਡੂੰਗਾ ਫੜ ਕੇ ਬੈਠੇ ਆ ਜਾਂ ਦੁਕਾਨ ਲੈ ਕੇ ਬੈਠੇ ਆ ਬੰਦਿਆਂ ਨੂੰ ਮਾਰ ਦੇਣਾ ਨਹੀਂ ਜੀ ਨਹੀਂ ਇਹ ਸ਼ੌਕ ਹੈ ਪਿਆਰ ਮੁਹੱਬਤ ਦਾ ਅੱਛੇ ਤਰੀਕੇ ਨਾਲ ਸ਼ੌਕ ਕਰਨਾ ਚਾਹੀਦਾ ਨਹੀਂ ਸਰ ਪਿਆਰ ਮੁਹੱਬਤ 'ਚ ਹੋਣਾ ਚਾਹੀਦਾ ਅੱਛੇ ਤਰੀਕੇ ਨਾਲ ਹੋਣਾ ਚਾਹੀਦਾ ਔਰ ਸ਼ੌਕ ਹੀ ਅਸਲ ਹੁਸਨ ਹੈ ਮੈਦਾਨ 'ਚ ਹੀ ਬੰਦੇ ਦਾ ਪਤਾ ਚੱਲਦਾ ਹੈ ਮੈਦਾਨ 'ਚ ਜਦ ਬੰਦਾ ਉਤਰਦਾ ਹੈ ਨਾ ਤੇ ਅਸਲ ਕਾਬਲੀਅਤ ਦਾ ਉਦੋਂ ਪਤਾ ਚੱਲਦਾ ਹੈ ਬਾਕੀ ਤੇ ਸਾਰੀਆਂ ਗੱਲਾਂ ਨੇ ਬਾਕੀ ਤਾਂ ਹੋਰ ਕੁਛ ਨਹੀਂ ਬਾਕੀ ਗੱਲਾਂ ਕਰਨ 'ਚ ਤੇ ਕੋਈ ਇਹ ਕਹਿ ਦਿੰਦਾ ਜੀ ਮੈਨੂੰ ਕਬੂਤਰ ਦੀ ਇੰਨੀ ਪਹਿਚਾਣ ਹੈ ਕੋਈ ਕਹਿੰਦਾ ਮੈਂ ਇਹ ਪੁਆਇੰਟ ਹੈ ਤੇ ਕੋਈ ਅਸਲ ਤੇ 100 ਗੱਲਾਂ ਦਾ ਜਿਹੜਾ ਜਵਾਬ ਹੈ ਉਹ ਮੈਦਾਨ ਹੈ ਸ਼ਾਹ ਜੀ ਹੁਣ ਜੇ ਅਸੀਂ ਕੋਈ ਗੱਲ ਕਵਾਂਗੇ ਨਾ ਤੇ ਫਿਰ ਉਹ ਗੱਲ ਆ ਜਾਂਦੀ ਹੈ ਇਹਨਾਂ ਦਾ ਕਹਿਣਾ ਤਨਕੀਦ ਬਜਾਏ ਤਨਕੀਦ ਇਹ ਉਹ ਚੈਂਪੀਅਨਸ਼ਿਪਾਂ ਨਾਲ ਸਕੁਆਡ ਭਰਿਆ ਪਿਆ ਉਹ ਚੈਂਪੀਅਨਸ਼ਿਪਾਂ ਪਤਾ ਕਿਹੜੀਆਂ ਨੇ ਕੱਪਾਂ ਦੀਆਂ ਚੈਂਪੀਅਨ ਮੈਦਾਨ 'ਚ ਤੇ ਉਤਰੋ ਆਪੇ ਪਤਾ ਲੱਗ ਜਾਂਦਾ ਚੈਂਪੀਅਨਸ਼ਿਪਾਂ ਦਾ ਸਕੁਆਡ ਜਿਹੜਾ ਹੈਗਾ ਉਹ ਕੀ ਕਰਦਾ ਹੁਣ ਨਵਾਜ਼ ਸ਼ਰੀਫ ਤੇ ਸਰਦਾਰੀ ਵਾਲੀ ਵਾਰੀ ਰੱਖੀ ਨੇ ਕਦੀ ਤੇਰੀ ਤੇ ਕਦੀ ਇਹ ਉਹ ਜਿਹੜੀ ਗੱਲ ਕਹਿੰਦੇ ਸਹੀ ਕਹਿੰਦੇ ਨੇ ਵਾਰੀ ਰੱਖੀ ਹੈ ਸ਼ਾਹੀ ਕੱਪ ਜਿਹੜੇ ਮੈਂ ਇਹਨਾਂ ਕੋਲ ਨਾ ਹਲਫ ਲੈਣਾ ਚਾਹੀਦਾ ਜੋ ਕੱਪ ਡਾਓ ਨਾ ਹਲਫ ਲਿਆ ਕਰੋ ਛੱਤਾਂ ਵਾਲਿਆਂ ਕੋਲ ਕੁਰਾਨ ਤੇ ਹਲਫ ਲਿਆ ਕੇ ਡਾਓ ਬੇਈਮਾਨੀ ਹੁੰਦੀਆਂ ਦੂਰ ਦੂਰ ਛੱਤਾਂ ਵੀ ਹੁੰਦੀਆਂ ਕਈ ਛੱਤਾਂ ਦੇ ਮੁਰਸੇ ਵਿਕ ਜਾਂਦੇ ਨੇ ਬੇਈਮਾਨੀ ਹੁੰਦੀਆਂ ਮੈਂ ਕਹਿੰਦਾ ਜਦੋਂ ਵੀ ਕੱਪ ਡਾਓ ਹਲਫ ਲਵੋ ਪਹਿਲਾਂ ਸਾਰੇ ਪਲੇਅਰਾਂ ਕੋਲੋਂ ਉਹ ਜੇਡ ਦੇ ਕੱਪਾਂ ਦੇ ਵਿੱਚ ਨਾ ਜੇਡ ਦੇ ਵਿੱਚ ਦੋ ਨੰਬਰ ਹੀ ਹੁੰਦੀ ਇੱਕ ਦਿਨ ਦੇ ਘੰਟੇ ਚੜੇ ਜਿਹੜੇ ਨਾ ਉਹ ਉਤਰਦੇ ਨਹੀਂ ਇੱਕ ਦਿਨ ਵੀ ਕਿਤੇ ਬੇਈਮਾਨੀ ਹੋ ਜਾਂਦੀ ਹੈ ਉਹ ਘੰਟੇ ਥੱਲੇ ਆਉਂਦੇ ਹੀ ਨਹੀਂ ਉਹ ਚੈਂਪੀਅਨ ਸਕੁਆਡ ਬਣ ਜਾਂਦਾ ਚੈਂਪੀਅਨਸ਼ਿਪ ਇੱਥੇ ਰੱਖ ਦੇਣਾ ਜਿਹੜਾ ਬਹੁਤੀਆਂ ਬਾਜ਼ੀਆਂ ਜਿੱਤੇ ਉਹ ਚੈਂਪੀਅਨ ਉਹ ਚੈਂਪੀਅਨ ਉਹ ਨਹੀਂ ਆਣੀ ਉਹ ਬਹਿ ਕੇ ਕਹਿ ਦੇਣਾ ਉਹ ਮੇਰੀ ਇੰਨੀ ਗੁੰਜਾਇਸ਼ ਨਹੀਂ ਹੈ ਜੀ ਕੱਪ ਦੀ ਤੇਰੀ ਲੱਖ ਰੁਪਏ ਕਰਾਉਣ ਦੀ ਗੁੰਜਾਇਸ਼ ਹੈ ਬਾਜ਼ੀ ਨਹੀਂ ਕਿਸੇ ਨੇ ਲਾਣੀ ਤੂੰ ਪਤਾ ਲੱਗਾ ਆਪਣੇ ਹਿਸਾਬ ਨਾਲ ਮੁਨਸਬੀਆਂ ਪਾ ਲੈਣੀਆਂ ਆਪਣੇ ਹਿਸਾਬ ਨਾਲ ਕੱਪ ਜਿੱਤ ਲੈਣ ਨਹੀਂ ਸਰ ਮੁਨਸਬੀਆਂ ਮੈਰਿਟ ਤੇ ਹੋਣੀ ਚਾਹੀਦੀ ਹੈ ਸਰ ਮੈਂ ਦੇਖੋ ਮੈਂ ਕਾਸੀ ਕੱਪ ਕਰਾਉਂਦੇ ਆ ਸਾਡੀ ਪਹਿਲੀ ਤਰਜੀਹ ਹੁੰਦੀ ਹੈ ਕਿ ਜਿਹੜਾ ਜਿੰਨਾ ਡਾਡਾ ਹਰੀਫ ਹੈ ਉਹਦੀ ਆਪਸ ਮੁਨਸਬੀ ਹੋਣੀ ਚਾਹੀਦੀ ਹੈ ਔਰ ਦੂਜਾ ਸਾਡਾ ਇੱਕ ਓਪਨ ਚੈਲੰਜ ਹੁੰਦਾ ਹੈਗਾ ਕਿ ਜਿਹੜੀ ਛੱਤ ਅੱਗੇ ਜਾ ਰਹੀ ਹੈ ਜਿਹੜਾ ਭਰਾ ਜਿਹੜਾ ਕੱਪ 'ਚ ਹਿੱਸਾ ਲੈ ਰਿਹਾ ਉਸ ਜਗ੍ਹਾ ਤੇ ਜਾਣਾ ਚਾਹ ਰਿਹਾ ਉਹ ਜਾ ਸਕਦਾ ਹੈ ਵੀ ਸਾਨੂੰ ਕੀ ਤਰਾਜ਼ ਅਸੀਂ ਕੱਪਾਂ 'ਚ ਵੀ ਐਂਟਰੀਆਂ ਕਰਾਉਣਾ ਬਾਅਦ ਜਿਹੜਾ ਮਰਜ਼ੀ ਮੁਨਸਬ ਆਵੇ ਠੀਕ ਹੈ
बेईमानी कर लगे मैं यासर ले पा दियो या मेरी समीर ले मुनसबी कर दियो ते मेरिया बाजियां लगियां ने तुसी रल जावोगे बाजी अगे लगी ही ना यासर ना भी समीर ना भी इन्हे चलो उधर पा दे नहीं पाया है मुनसब जाना चाहिए जिथे बाजी उड़ो उथे मुनसब लाजमी कर लो नंबर जो बंदे बाजिया उड़ते रहे मुतवातर चार साल पिछले परचे कल इधर लाहौर के सारे कप ओदे जो मुनसबिया जान लगी उदो कप किधर गए बस एवं ही ना तुम अगे क्या जो मुनसब जाएगा ते तुम अपने मुनसब से यकीन होना चाहिए ईमानदार मुनसब भेजो बंदे भेज दे दिहाड़ी वाला लब्बा नहीं मुनसब कल इन 2000 रुपया फट जा मुनसब मुनसब अगो यार कोई गया तो पांच कबूतर उड़ते हैं जुमे की बाजी होंगी अभी गया चार कबूतर बह गए यहां भी अहिया ठीक है मुनसब आए एक मरूद वेचता ही कबूतर लगा लिया जी ओही गल हुई शाम बंदा एक अमन मेडिसन आला बाजी लगी मैं कम पैने से पहुंच गया वह पहुंच गया उत्ते जाने थले कमरे वाड़िया जाना हो रही बाहर निकले तो बोतल अंदर थी पी अगे खलो गया बंदे बाहर ना निकल कबूतर नेरे बह गया बाजी आ गई पर जड़िया बाजिया डाइया ना इतने अज के दौर बाजिया जिन्हें जिन्हें बैन लगे ने कई पार्टियां लाए ने एक साल जी ए बैन लगा अगले साल आपे तोड़ लिया तीन साल का बैन ला के आपे तोड़ लिया कई सतह ऐसी है जिन्हें बैन लगे तोड़ लिया बेईमानी की फड़िया ज्यादा जी पार्टियां की फलाने बंद बोते उड़ते हैं बेईमान थोड़ा जा शौक की भी तैयारी करो सब मैं काफी कुछ पूछना है मैं कुछ तारीख भी पूछनी है थोड़े तो और फिर ए भी पूछना चाह रहे की गल है जी छत है थोड़ी किन्ने साल तो उड़ रही है ये उड़ रही है 2018 तो उड़नी शुरू हुई 2018 तो उड़ी हाँ जी वो बनाई नवी पहले मैं टॉपर थे सन्ना कभी कोई शिकायत अल्लाह रहम करे कोई नहीं कोई कभी नहीं आई तक सुथरा छत मालक ना ए छत मालक तवार नु क्या होंदा रेस क्लब मैं हुन घर शिकायत किधर होनी है मारता है ना शिकायत होनी है डर मैं कबूतर डाक मैं चला जाना जाके पता है मुनसब आना पता है मैं आंदे नहीं इथे जाके रेस चली जा वैसे बंद गल करना वा इल्जाम तराशी ना जो बुजदल बंदे ने गल करते ने बंदे बाजी ना लाना बाजी ना लाना बुजदल ने ना बुजदल बंदे का काम है पिछले साल माशाल्लाह
ਯਾਨੀ ਇਸੇ ਸਾਲ ਤੁਹਾਡਾ ਕੀ ਰਿਜ਼ਲਟ ਰਿਹਾ ਜਰਾ ਜੀ ਲੋਕਾਂ ਨੂੰ ਵੀ ਦੱਸੀਏ ਹਾਂਜੀ ਰਿਜ਼ਲਟ ਕੀ ਰਿਹਾ ਤੁਹਾਡਾ ਮਾਸ਼ਾਅੱਲਾ ਇਹ ਛੱਤ ਤੋਂ ਐਪ ਇਸ਼ਾ ਜੀ ਇਹ ਉੱਡੇ ਉਸਤਾਦ ਸਰ ਕੋ ਅਸੀਂ ਬਾਜ਼ੀ ਕੱਲੇ ਕੋ ਰਹੇ ਆ ਬਾਕੀ ਮੈਂ ਸਭ ਕੁਝ ਜਿੱਤ ਗਿਆ ਚੌਂਤੀ ਕਰਾਣਾ ਬਾਜ਼ੀ ਅੱਛਾ ਹਾਂਜੀ ਪਛਾਈ ਇਹ ਲੋਕਾਂ ਦੇ ਰਹਿਣੇ ਦਾ ਕਹਿਣਾ ਉਹ ਪੋਸਟ ਨਾਲ 68 ਕਰਾਣਾ ਬਾਜ਼ੀ ਹੈ 75 ਕਰਾਣਾ ਬਾਜ਼ੀ 75 ਘਰ ਗਿਣਾਓ ਤੁਸੀਂ ਕਿਹੜੇ ਕਿਹੜੇ ਨੇ ਕਈ ਉਸਤਾਦ ਐਸੇ ਨੇ ਕਹਿੰਦੇ ਨੇ 75 ਕਰਾਣਾ ਬਾਜ਼ੀ ਹੈ ਤਿੰਨਾਂ ਘਲਵਾ ਰਹੇ ਆ ਬਕਾਇਆ ਕੋ ਜਿੱਤ ਗਏ ਆ ਉਹ 75 ਘਰ ਕਿਹੜੇ ਨੇ ਅਸੀਂ ਤਕਰੀਬਨ ਪੂਰੇ ਲੋ ਚੁੱਡੇ ਪਿਛਲੇ ਸਾਲ 34 2019 64 ਨਾਲ ਮੇਰੀ ਬਾਜ਼ੀ ਸੀ ਮੈਂ ਤਿੰਨਾਂ ਘਰ ਰਿਆ ਸਾਂ ਅੱਛਾ ਹਾਂਜੀ 2019 ਦੀ ਗੱਲ ਏ 64 ਨਾਲ ਮੇਰੀ ਬਾਜ਼ੀ ਸੀ ਮੈਂ ਤਿੰਨਾਂ ਘਰ ਰਿਆ ਸਾਂ ਉਹ ਵੀ ਆਖਰੀ ਬਾਜ਼ੀ ਉਹ ਤੂਫਾਨ ਚੱਲ ਗਿਆ ਸੀ ਤੇ ਉਹਨਾਂ ਦਾ ਇੱਕ ਦ੍ਰਿਸ਼ ਕੰਡਿਆ ਕੋ ਵੀ ਬਾਜ਼ੀ ਹਾਰ ਗਈ ਸੀ ਤੇ ਇੱਕ ਰਾਣਾ ਕੁੱਕੂ ਕੋ ਤੇ ਇੱਕ ਜੱਗੇ ਨਾਲ ਘਰੀ ਸੀ ਉਦੋਂ ਮੇਰਾ ਕਬੂਤਰ ਤੂਫਾਨ ਚੱਲਿਆ ਸੀ ਤੇ ਉਹਨਾਂ ਦਾ ਕਬੂਤਰ ਦੋ ਵੀ ਬਹਿ ਗਿਆ ਸੀ ਤੇ ਉਹ ਬਾਜ਼ੀ ਮੇਰੀ ਹਾਰੀ ਸੀ ਉਸ ਤੋਂ ਬਾਅਦ ਅਲਹਮਦੁਲਿਲਾ ਪਿਛਾਂ ਉੱਡੇ ਆ ਪਿਆਰੇ ਅੱਲਾ ਦਾ ਸ਼ੁਕਰ ਹੈ ਰਹੀ ਨਹੀਂ ਆਪਾਂ ਕਿਸੇ ਕੋਲ ਤੇ ਜੇੜ ਦੀ ਬਾਜ਼ੀ ਜਿਹੜੀ ਇੱਕ ਡਾਕਟਰ ਦੇ ਘਰੇ ਆ ਬਸ ਕੀ ਆ ਵਜ੍ਹਾ ਤਾਂ ਨਹੀਂ ਕਿ ਜਿੱਤੇ ਨਹੀਂ ਜਾਂਦੇ ਤਾਂ ਉਹਨਾਂ ਕਹਿੰਦੇ ਛੱਡੋ ਪਰੇ ਇਹੀ ਤਾਂ ਵਜ੍ਹਾ ਹੈ ਇਸ ਦਾ ਮੈਂ ਕਿਹਾ ਇਸ ਦਾ ਜਿਹੜਾ ਸਪਾਕ ਪਰਵਦੀਗਾਰ ਹੈ ਪੰਜ ਸਦਕਾ ਪੰਜਾਂ ਦਾ 12 ਦਾ ਚਾਹੇ ਮਿਹਨਤ ਕਰੀਏ ਉਹਨਾਂ ਕੋਲ ਮੰਗੀ ਦਾ ਪਾਕਾਂ ਦੇ ਸਦਕੇ ਅੱਲਾ ਕੋਲ ਤੇ ਅੱਲਾ ਪਾਕ ਇੱਜ਼ਤ ਦਿੰਦਾ ਹੈ ਤੇ ਅਸੀਂ ਹੁਣ ਅੱਲਾ ਮਾਫੀ ਦਾ ਕਦੀ ਨਾ ਕਦੇ ਬੇਈਮਾਨੀ ਕੀਤੀ ਨਾ ਮਲਿਕ ਸਾਹਿਬ ਨੂੰ ਕਰਾਓ ਜੀ ਨਹੀਂ ਨਹੀਂ ਮਲਮ ਬਸ਼ਰ ਹੀ ਕਰੇਗਾ ਕਰਾਏਗਾ ਸ਼ੋਅ ਜੀ ਜੀ ਵਾਲੇਕੁਮ ਅਸਲਾਮ ਤਮਾਮ ਦੋਸਤ ਜਿਨ੍ਹਾਂ ਨੇ ਸਲਾਮ ਕੀਆ ਹੈ ਉਨਕੋ ਮੈਂ ਵਾਲੇਕੁਮ ਅਸਲਾਮ ਕਹਤਾ ਹੂੰ ਜੀ ਔਰ ਉਮਰ ਸਾਹਿਬ ਕੋਈ ਅੱਛਾ ਸਾ ਸ਼ੌਕ ਕਰਾਏ ਅਜੇ ਤੇ ਤੁਸੀਂ ਨਾ ਤੁਹਾਡੇ ਮੈਨੂੰ ਤੁਹਾਡੀ ਇੱਕ ਗੁਫ਼ਤਗੂ ਹੋਈ ਉਸਤਾਦ ਮਿੱਠੂ ਲਾਲੀ ਉਹਨਾਂ ਨਾਲ ਹਾਂਜੀ ਡਬਲ ਇੱਕ ਉਸ ਤੋਂ ਬਾਅਦ ਮੈਨੂੰ ਇਹਨੇ ਵਟਸਐਪ ਤੇ ਪੈਗਾਮ ਮੈਸੇਜ ਤੇ ਉਹ ਮੈਂ ਜੇ ਗੱਲ ਤੁਹਾਡੇ ਦੋਨਾਂ ਤੁਸੀਂ ਦੋਨੋਂ ਉਸ ਬੈਠਕ 'ਚ ਮੌਜੂਦ ਸੀਗੇ ਉਹ ਵੀ ਕਰਨੀ ਦਾ ਕੋਈ ਥੋੜ੍ਹੇ ਜਿਹਾ ਸ਼ੌਕ ਹੋ ਜਾਏ ਪਹਿਲੇ ਹਾਂਜੀ ਸ਼ਾਹੀ ਇੱਥੇ ਹੀ ਆ ਤੁਹਾਡੇ ਨਾਲ ਅੱਜ ਰੱਜ ਕੇ ਕਰਾਂਗੇ ਗੱਲਾਂ ਦਿਲ ਵਾਲੀਆਂ ਕਾਦਲ ਦਾ ਵਸ ਪੈ ਰਹੇ ਇਸ ਗੱਲ ਤੇ ਲਓ ਜੀ ਇਸ ਵਕਤ ਤਕਰੀਬਨ 150 ਦੇ ਕਰੀਬ ਲੋਕ ਦੇਖ ਰਹੇ ਨੇ ਔਰ ਉਮੀਦ ਹੈ ਕਿ ਜਿਹੜਾ ਅਸੀਂ ਵਾਅਦਾ ਕੀਤਾ ਲੋਕਾਂ ਨੂੰ ਪਸੰਦ ਆਏਗਾ ਇਹ ਲਾਲ ਤੂਫਾਨ ਕਬੂਤਰ ਜੀ ਵਾਹ ਜੀ ਵਾਹ ਵਾਹ ਡਬਲ ਲਾਲ ਤੂਫਾਨ ਕਬੂਤਰ ਹੈ ਅੱਛਾ ਅਮਲਮ ਬਸ਼ਰ ਨੇ ਦਿੱਤਾ ਸਾਨੂੰ ਅੱਛਾ ਜੀ ਹਾਂਜੀ ਇਹ ਗਿਫਟ ਮੇਰੇ ਭਰਾ ਨੇ ਦਿੱਤਾ ਅੱਜ ਕੱਲ ਗਿਫਟੋ ਕਾ ਬੜਾ ਤਬਾਦਲਾ ਚੱਲ ਰਿਹਾ ਹੈ ਸ਼ਾਹੀ ਅਸੀਂ ਲੈਣ ਲੈਣ ਰੱਖਿਆ ਦੇਣ ਤਾਂ ਰੱਖੇ ਹੀ ਨਹੀਂ ਇਹਦੀ ਕੀ ਵਜ੍ਹਾ ਹੈ ਵਜ੍ਹਾ ਸਾਡੇ ਕੋਲ ਹੈਗੇ ਹੀ ਨਹੀਂ ਲੋਕਾਂ ਨੂੰ ਲਿਆਣੇ ਨੇ ਅਸੀਂ ਅੱਛਾ ਮਾਸ਼ਾਅੱਲਾ ਕਬੂਤਰ ਪਸੰਦ ਨੇ ਬਹੁਤ ਅੱਛੇ ਕਬੂਤਰ ਸ਼ਾਹੀ ਸਾਰਿਆਂ ਦੇ ਅੱਛੇ ਹੁੰਦੇ ਨੇ ਕੋਈ ਸਹੀ ਦੇ ਵੀ ਅੱਛੇ ਕਬੂਤਰ ਨੇ ਜਿਹੜੇ ਪੁਰਾਣੇ ਕਬੂਤਰ ਉੱਡਦੇ ਨੇ ਲੋਕਾਂ ਕੋਲ ਜਿਹੜੇ ਉਹਨੇ ਬਣਾਏ ਨੇ ਉੱਡੇ ਨੇ ਅੱਛੇ ਕਬੂਤਰ ਨੇ ਕੋਈ ਸਹੀ ਸਾਹਿਬ ਆਹ ਦੋ ਘਰਾਂ ਦੇ ਕਬੂਤਰ ਨੇ ਅੱਛੇ ਹਾਂਜੀ ਮਲਿਕ ਸਾਹਿਬ ਕੋਈ ਸਾਰੇ ਖਿਆਲ ਕਰੋ ਕੁਝ ਦਿਖਾ ਰਹੇ ਹੋ ਕਬੂਤਰ ਤਾਂ ਹੱਥ ਆਂਦਾ ਬੋਲ ਪੈਂਦਾ ਹੈਗਾ ਸ਼ਾਹੀ ਪ੍ਰਵਾਸ ਦਾ ਕਬੂਤਰ ਨੇ ਕਰਨੀ ਹੁੰਦੀ ਹੈ ਤੇ ਅਸੀਂ ਤਾਂ ਥੱਲੇ ਬਹਿ ਕੇ ਖਿਦਮਤ ਕਰਨੀ ਹੁੰਦੀ ਅੱਛਾ ਤੇ ਸਦਕਾ ਪੰਜਾਂ ਨੇ 12 ਦਾ ਅੱਲਾ ਪਾ ਦੀ ਰਹਿਮਤ ਨਾਲ 5 ਦਿਨ ਪਾਰੇ ਹੋ ਗਏ ਹਰ ਪਿਆਰੇ ਹੀ ਅੱਲਾ ਦੀ ਰਹਿਮਤ ਹੋਈ ਹੈ ਰਾਤ ਨੂੰ ਬੈਠੇ ਨੇ ਅੱਛਾ
ਅਲਹਮਦੁਲਿਲਾ ਰਾਤ ਦੀਆਂ ਪ੍ਰਵਾਜ਼ਾਂ ਕੋਈ ਪਿਛਲੇ ਭਾਰੀ ਮਹਿੰਦਰਾਂ ਨੇ ਕਬੂਤਰ ਆਪਣੇ ਹਾਂਜੀ ਪਿਆਰਿਆਂ ਅੱਲਾਹ ਪਾਕ ਦੀ ਰਹਿਮਤ ਹੋਈ ਬੜੀ ਮਲਕ ਸਾਹਿਬ ਚੁੱਪ ਚੁੱਪ ਕਰਕੇ ਸ਼ੌਂਕ ਦਿਖਾ ਰਹੇ ਨੇ ਔਰ ਬੜੀ ਸੰਜੀਦਗੀ ਨਾਲ ਦਿਖਾ ਰਹੇ ਨੇ बच्चे भी इतने छाते रात बैठे बच्चा माशाल्लाह जुड़िया ग्यारह बजे थले आ गया अजमल भट साहब ने हर लाल साहब ने इसे तरह और बड़े दोस्त मलिक शफीक खोकर साहब ने मौला खोकर साहब ने आप सानू आई लव यू मौला खोकर जी आई लव यू अज बीला बड़ा खड़ाक बड़े तेरे आन दे खड़ाक बड़े आन दे मजे दे माइया आन आन गे अच्छा हां जी क्लियर है सर मैं देखया नंबरदार दी फैन फॉलोइंग बड़ी है मेहरबानी सारे ਸਾਡਾ ਮੁਹੱਬਤ ਕਰਦੇ ਨੇ ਪਿਆਰ ਕਰਦੇ ਨੇ ਹਾਂ ਆਈ ਲਵ ਯੂ ਸਾਰਿਆਂ ਜਨਾਬ ਰੈਡ ਬੁੱਲ ਆ ਤੂੰ ਇਹ ਰੈਡ ਬੁੱਲ ਵੈਸੇ ਮੈਂ ਪੀਤਾ ਨਹੀਂ ਹਾਂ बड़ा पसंद कर रहे ने और कबूतर मलम बशर ने दिता है सानू काफी देर दा ज़हीर अब्बास साहब ने अली अवान साहब ने ना अरसलान अरसलान साहब ने सारे अपनी मोहब्बत का इजहार कह रहे कि जी बहुत ज़बरदस्त शौक करा रहे हो ताहिर बिलाल साहब ने खलीफा सेठ वकार साहब ने जी हां वेलकम आना जनाब हां जी कुछ इंडिया तो दोस्त देख रहे ने बहुत प्यारा नौकर है साडा नासिर अली खोकर साहब ने लोग तेजी नाल कमेंट इन्हें भेज रहे ने कि हुण भाई जिन्ने भी ने इरफान भट्ट साहब ने एहतशाम अमीर गुजर साहब ने खलीफा यासर खान नंबर सेंड करना भी नंबर बाद च मुंतजर साहब का नंबर मंगी जा रहे खलीफा यासर केड़ा
ਮੁੰਤਜ਼ਰ ਸਾਹਿਬ ਦਾ ਨੰਬਰ ਲੋਕਾਂ ਲਈ ਹਾਜ਼ਰ ਹੈ ਕਿਤੇ ਜੋਸ਼ ਤਾਂ ਨਹੀਂ ਦਿਵਾ ਦਿੱਤਾ ਤੁਸੀਂ ਲੋਕਾਂ ਨੂੰ ਲਓ ਜੀ ਤੁਹਾਡਾ ਨੰਬਰ ਔਨ ਏਅਰ ਕਰ ਦਿੱਤਾ ਜੀ ਅਸੀਂ ਦੋਸਤ ਜੋ ਮੰਗ ਰਹੇ ਸੀਗੇ ਮੁਨਸਿਫ ਮਹਿਦੀ ਸਾਹਿਬ ਦਾ ਨੰਬਰ ਜੀ ਇਸ ਵਕਤ ਸਕਰੀਨ ਤੇ ਮੌਜੂਦ ਹੈ ਪਰ ਅਸੀਂ ਕਬੂਤਰ ਵੇਚਦੇ ਨਹੀਂ ਜੀ ਮੈਂ ਸਾਨੂੰ ਕਬੂਤਰ ਵੇਚਣਾ ਹੈ ਫੋਨ ਲੈਣ ਵਾਲੇ ਨੂੰ ਕਹਿ ਕਰਦੇ ਮੈਂ ਕਬੂਤਰ ਦੇ ਮੁੱਲ ਕਬੂਤਰ ਲੈਣ ਵਾਲਾ ਕੋਈ ਨਾ ਫੋਨ ਕਰ ਨਹੀਂ ਕੋਈ ਮੁਹੱਬਤ ਵਾਲਾ ਸ਼ੌਕ ਕਰਨਾ ਚਾਹ ਰਹੇ ਨੇ ਮੈਨੂੰ ਲੱਗਦਾ ਤੁਹਾਡੇ ਨਾਲ ਜਿਹੜਾ ਮਰਜ਼ੀ ਕਰੇ ਸ਼ਾਹੀ ਅਸੀਂ ਦਾ ਧੰਨਵਾਦ ਦਰਵਾਜ਼ੇ ਖੁੱਲੇ ਨੇ ਮੁਹੱਬਤ ਦਾ ਵੰਡਣ ਆਏ ਅਸੀਂ ਅੱਛਾ ਹਾਂਜੀ ਲੋ ਠੀਕ ਪੰਜ ਬੇਟਾ ਹਾਂਜੀ ਥੱਲੇ ਜਾ ਤੇ ਡੱਬੇ ਪਾ ਕੇ ਕਬੂਤਰ ਲੈ ਗਿਆ ਵੱਡੇ ਜਿਹੜੇ ਉਦੋਂ ਆਏ ਆਹੋ ਮਾਂਜੂਰਾ ਵੀ ਕਮਾਲ ਆ ਖਾਰੀ ਪਰ ਮੈਂ ਖਰਾਬ ਕਰੀ ਪਰ ਮੈਂ ਖਰਾਬ ਕਰੀ ਸਿਰ ਪਰ ਮੈਂ ਖਰਾਬ ਕਰੀ ਭਾਈ ਮੈਂ ਕਿਹਾ ਤੂੰ ਕਿੰਨੇ ਆ ਇਧਰ ਆ ਕੇ ਆਹੋ ਤੂੰ ਕਬੂਤਰ ਲਿਆ ਕਰ ਕਹਦਾ ਹੈ ਨਾ ਕਿੰਨੇ ਪਾ ਗਏ ਮਤਲਬ ਜੂਸ ਕੋਲ ਕੇ ਦੇਗੇ ਤੁਹਾਨੂੰ ਸ਼ਿਬਾਲ ਬਾਰਾ ਸਾਹਿਬ ਹਾਂਜੀ ਹਾਂਜੀ ਕੱਲਾ ਨੰਬਰ ਲਾ ਕੱਢ ਕੇ ਨਹੀਂ ਆਉਂਦਾ ਕਬੂਤਰ ਨਹੀਂ ਆਉਂਦਾ ਤੂੰ ਥੱਲੋਂ ਲੈ ਗਿਆ ਐਂ ਪੜੇ ਦਾ ਇਕੱਠੀ ਪੰਜ ਲੈ ਜਲਦੀ ਕੰਮ ਹੁਣ ਲੈ ਕੇ ਜਾਣਾ ਮੈਂ ਕਬੂਤਰ ਥੱਲੇ ਫੜ ਕੇ ਲਿਆਓ ਕਬੂਤਰ ਦੋ ਕੁ ਦੇਈ ਅੰਦਰੋਂ ਕੱਢ ਕੇ ਸਾਨੂੰ ਵੇਚ ਦਿੰਦੇ ਆ ਇੱਥੋਂ ਦੋ ਚਾਰ ਫੜਾ ਦਿਓ ਸਾਨੂੰ ਅਸੀਂ ਵੇਚ ਦਿੰਦੇ ਫਿਰ ਥੱਲੋਂ ਲੈ ਜਾ ਕੇ ਜਲਦੀ ਫੜ ਲਿਆ ਮੁਨਸਰ ਸਾਹਿਬ ਜੀ ਲਾਹੌਰ ਦੇ ਵੈਦਰ ਚ ਕਿੰਨਾ ਫਰਕ ਪੈ ਗਿਆ ਮੌਸਮ ਚ ਸਾਰੇ ਮੌਸਮ ਤਾਂ ਆਸ਼ਕਨ ਹੈ ਤੇ ਧੁੰਦ ਸ਼ੁੰਦ ਪਈ ਹੈ ਰਾਤੀ ਬਹੁਤ ਜ਼ਿਆਦਾ ਤੇ ਲੇਕਿਨ ਅੱਲਾ ਨੇ ਬੜੀ ਰਹਿਮਤ ਕੀਤੀ ਹੈ ਆਸਮਾਨ ਸਾਫ਼ ਹੋਇਆ ਹੁਣ ਧੁੱਪ ਨਿਕਲੀ ਹੈ ਕਾਫੀ ਮੈਂ ਗੱਲ ਕਰ ਰਿਹਾ ਹਾਂ ਕਿ ਸਾਡੇ ਵਿਸਾਖ ਦਾ ਖੇਤਰ ਦਾ ਤੇ ਜੇਠ ਦਾ ਮੌਸਮ ਕਿੰਨਾ ਬਦਲ ਗਿਆ ਮੌਸਮ ਰੁਕ ਨੀ ਰਿਹਾ ਸ਼ਾਹ ਜੀ ਪਹਿਲੇ ਹੁੰਦਾ ਸੀ ਨਾ ਕੰਟੀਨਿਊ ਚੱਲਦਾ ਗਰਮੀ ਚੱਲਦੀ ਰਹੇ ਚਲੋ ਸ਼ੌਕ ਅੱਛਾ ਹੁੰਦਾ ਕਦੀ ਤੂਫਾਨ ਬੱਦਲ ਪੈ ਗਿਆ ਬਾਰਿਸ਼ ਆ ਗਈ ਹੁਣ ਕਲੀਅਰ ਆ ਦਾ ਬਾਲ ਲਿਓ ਜਲਦੀ ਕੱਢ ਕੇ ਚਾਰ ਪੰਜ ਛੇ ਇਕੱਠੇ ਫੜ ਲਿਆ ਮਲਿਕ ਸਾਹਿਬ ਦੋ ਗੱਲਾਂ ਤੁਹਾਡੇ ਤੋਂ ਪੁੱਛਣੀਆਂ ਨੇ ਤੁਹਾਡੇ ਦੋਨੇ ਤੋਂ ਦੇਖੋ ਆਪਣਾ ਆਜ਼ਾਦ ਸਾਹਿਬ ਤੁਸੀਂ ਲੋਕਾਂ ਨੇ ਬੁਰਾ ਨੀ ਮਨਾਉਣਾ ਮੇਰੀ ਉਹ ਗੱਲ ਬਤਾਉ ਕੀ ਹੈ ਮੈਂ ਜਿਹੜੀ ਗੱਲ ਕਰਨਾ ਚਾਹ ਰਿਹਾ ਨਾ ਉਹ ਮੇਰੇ ਕੋਲ ਲੋਕਾਂ ਦੇ ਸਵਾਲਾਤ ਨੇ ਮਲਿਕ ਸਾਹਿਬ ਥੋੜਾ ਜਿਹਾ ਨਾ ਸ਼ੌਕ ਦੇ ਨਾਲ ਸਰ ਸੁਣਨਾ ਪਿਆ ਗੱਲ ਕਰੋ ਮੁਨਸਰ ਸਾਹਿਬ ਇਹ ਲੋਕਾਂ ਦੇ ਸਵਾਲਾਤ ਲਾਹੌਰ ਚ ਮੇਰੇ ਤਮਾਮ ਅਸਾਤਾ ਗੁਜ਼ਾਰਿਸ਼ ਹੈ ਕਿ ਮੈਂ ਆਪਣੇ ਵੱਲੋਂ ਕੋਈ ਗੱਲ ਨੀ ਕਰ ਰਿਹਾ ਲੋਕਾਂ ਨੇ ਮੈਨੂੰ ਜਿਹੜੇ ਸਵਾਲ ਪੁੱਛੇ ਨੇ ਮੈਂ ਉਹ ਸਵਾਲ ਟੇਬਲ ਤੇ ਰੱਖ ਰਿਹਾ ਨਹੀਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਦੇਖੋ ਲਾਹੌਰ ਚ ਕਬੂਤਰ ਕਿਉਂ ਨੀ ਉੱਡਦੇ ਲਾਹੌਰ ਕਬੂਤਰ ਕਿਉਂ ਨੀ ਉੱਡਦੇ ਮਸਲਨ ਮਿਸਾਲ ਦੇ ਦਿੰਦਾ ਤੇ ਚਿੜੀਆਂ ਉੱਡਦੀਆਂ ਇੱਥੇ ਨਹੀਂ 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 ਜਿਸ ਤਰ੍ਹਾਂ ਬਾਹਰ ਕਬੂਤਰ ਲਗਾਤਾਰ ਪਰਵਾਜ਼ਾਂ ਦਿੰਦੇ ਨੇ ਹਾਂਜੀ ਲਾਹੌਰ ਚ ਨਹੀਂ ਆਉਂਦੇ
एक चीज बतलन, मिठू लाड़ी का कबूतर से इतराज होया, वो पता नहीं उस दिन 755 से बैठा सी 8 कुछ का, अगले दिन फिर परवाज उड़ती उत्थे ही, उस तो अगले दिन फिर वो परवाज उत्थे ही, और आखिरी परवाजा चल रही ने यानी 8वीं 9वीं 10वीं 11वीं कबूतर नहीं कट रहे। लाहौर च उत्थे एक सेंचुरी लग रही होंगी है, पहले दिन भी सेंचुरी लगती है, दूजे दिन भी लगती है, तीजे दिन भी लगती है, चौथे दिन भी लगती है, इतने कबूतर ने हिट मारी है ते अगली दवा पता वादा ही फर्क पा जाए 10-15 घंटे थल शाही गल है के पहली तो गल है माशाल्लाह अच्छे प्लेयर ने अल्लाह पाक ने उन्होंने इज्जत दी है, उन्होंने चंगे कबूतर उड़ा के दिखाए ने। देखो इतों मैं तुहानू उस दिन भी किया, उस दिन भी आया, तो मैं अगे भी तुहानू किया इतों का आलूदगी का बहुत फर्क है, कबूतरबाजी इस बहुत अमल दखल है, हूँ अभी उन्होंने पढ़ा रहे हम उन्होंने कह तो रहा कि इतने आइयो इतने आके सा शौक करो या एवं वो बंदे जिंदे पौधे उठते इतने आके सेंचुरियां मारो, शायद इतने भी अच्छे डा सकते लेकिन इतने बड़ा कम है कि मैं दौड़ना वा इतने ना इतने लूदगी घटा है, मेरा सह संबंध होगा तो मैं उतना मेरा स्टैंड इतो इतो 15 किलोमीटर तुम अगे चले जाओ इतने आसमान तर मैं उधर भी कहा आसमान इस तरह गर्दो गुबार उत्ते होंगे रात दिन भी नजर नहीं आते तारे रात इतो सरगपुर चले जाओ थोड़ा ही फासला इन्ना भी नहीं 20 किलोमीटर चले जाओ ए चमकन दे तारे सरगपुर शेखपुरे इधर सरगपुर अगे क्रॉस करो चमकदा तारे चमकते हैं आसमान चमकदा है तो की वजुआत ने दसो ना उत्ते दम घुटदा जो कबूतर उड़द है। मुआवजना करके देखो ना हर बार शहर आंदे हो सारा बार शहर टेम्परेचर 45 है ना वो कहते जी असि कहने लोज नहीं पिया कहते इतने पिया होगा असि यह नहीं कहते लेकिन बार शहर अगर 45-46 तक जाता है तो ये दसो नमी की मकदार कि सवेरे भावे बारिश पै गई बल्कि नाल ओले पै गए ने नमी चेक कर लो मैक्सिमम ही जाएगी ना तो 15 तक चली जाएगी उत्थे कदी भी 30 तो नहीं टूटी जेडे मर्जी शहर चले जाओ। देखो मैं हो सकता गलत कहना तुसीं मुआवजा करके देखो लाहौरियां नूं पता कि यार असीं 70 घंटे बना लाहौर चैंपियन हो जाना असीं कदी 75 आले पासे जाना ही नहीं असीं उन्नी मेहनत ही नहीं करनी उत्थे सेंचुरी प्लस घंटे मारन वास्ते क्यों असि क्यों कहने यार अच्छे प्लेयर का खेलोगे तुसी अच्छे बनोगे एक बंदा दे कबूतर 7वीं तक बैंदे ने उन्हें तुसी डरदे बाजी नहीं लाओगे तुहाडे सारी जिंदगी दो तो टपने ही नहीं तुसी 7वीं वाले ना बाजी लाओगे तुसी 7 तक कबूतर लाइयोगे मेहनत करके इत्थे कंपीटीशन नहीं हैगा पंजाब विच कंपीटीशन भी बड़ा है। मैं हुण आई सवाल करन लगा सीगा मलिक ने कर दित्ता मलिक ते क्यों उठदे सारे पता हर साल 250-300 घंटे 325 घंटे कप जितना उन्नी की मेहनत कर नहीं मेहनत करते हर शाम तक कबूतर हर कोई यार मौसम का बड़ा फर्क मैं नहीं मानता मौसम का तो है ही उत्ते बड़ा हालात खराब खराब है बाजार नहीं ठीक लाहौर जी एक मिनट अजान है कबूतर लिपड़िया आंदा जो कई दा बिना मुंह ही लिपड़िया है क्यों अजान हो रहा स्टाफ वाला नहीं नहीं हां जी ठीक है चलदा रहे
ਸ਼ਰਾਬੀ ਅੱਖਾਂ ਲੱਗ ਰਿਹਾ ਮੈਨੂੰ। ਹਾਂਜੀ ਉਸਤਾਦ ਜੀ, ਹਾਂਜੀ ਠੀਕ ਨੇ ਉਹ? ਉਸਤਾਦ ਜੀ ਮੈਂ ਤੁਹਾਡੇ ਤੋਂ ਗੱਲ ਪੁੱਛ ਰਹੀ ਸੀ, ਕੋਈ ਮੈਦਾਨ ਦਾ ਆ ਗਿਆ ਕਿਉਂਕਿ ਤਜਰਬੇ, ਤੁਹਾਡਾ ਤਜਰਬਾ ਸੀਨੀਅਰ ਉਸਤਾਦ ਦਾ ਤੁਹਾਡਾ ਸ਼ੁਮਾਰ ਹੁੰਦਾ ਹੈ। ਅਸੂਲੀ ਤੌਰ ਤੇ ਲਾਹੌਰ ਦੀ ਪਰਵਾਦਾਂ ਵੀ ਵਧਣੀਆਂ ਚਾਹੀਦੀਆਂ ਸੀ, ਅੱਗੇ ਜਾਣੀਆਂ ਚਾਹੀਦੀਆਂ ਸੀਗੀਆਂ। ਜਿਸ ਤਰ੍ਹਾਂ ਪੰਜਾਬ ਕਿੱਥੇ ਤੋਂ ਕਿੱਥੋਂ ਨਿਕਲ ਗਿਆ, ਲਾਹੌਰ ਵੀ ਪੰਜਾਬ 'ਚ ਹੈ, ਲਾਹੌਰ ਕੈਪੀਟਲ ਹੈ ਪੰਜਾਬ ਦਾ, ਦਾਰੁਲ ਖਿਲਾਫਾ ਹੈ। ਦੇਖੋ ਅਸੀਂ ਉਸੇ ਗੱਲ ਦੇ ਪਾਸੇ ਦੁਬਾਰਾ ਆਏ ਨੇ ਨਵੀਆਂ, ਲੇਕਿਨ ਅਸੀਂ ਅਗਰ ਆਪਣੀ ਛੱਤ ਦੀ ਗੱਲ ਕਰਦੇ ਹਾਂ ਨਾ ਇੱਥੋਂ ਦੀ, ਤੇ ਇੱਥੋਂ ਦੇ ਰਿਜ਼ਲਟ ਤੁਹਾਡੇ ਸਾਹਮਣੇ। ਅਸੀਂ ਤਾਂ ਉਨੇ ਘੰਟੇ ਬਣਾਉਂਦੇ ਜਿੰਨੇ ਅੱਸੀ ਘੰਟੇ ਬਣਾ ਦੇਣੀ, 86 ਘੰਟੇ ਬਣਾ ਦੇਣੇ, ਕਦੀ 7:30 ਵੀ ਟਾਈਮ ਤੇ ਵੀ 86 ਘੰਟੇ ਯਾਰ ਬਣਾਏ ਨੇ ਬੰਦੇ। ਤੁਸੀਂ ਟਾਈਮ ਤੇ ਵਧਾਉਂਦੇ ਨੀ ਜੇ, ਉਹਨਾਂ ਨੂੰ 8:30 ਦਾ ਟਾਈਮ ਦਿੱਤਾ, ਸਾਨੂੰ 7:30 ਦਾ ਦਿੱਤਾ, 7:30 ਚ ਕਿਵੇਂ ਕਬੂਤਰ 90 ਘੰਟੇ ਮਾਰਨ ਗਈ ਆ? ਲਾਹੌਰ ਦੇ ਵਿਚ ਮੇਰੇ ਘੰਟੇ ਬਣੇ ਨੇ 55, ਠੀਕ ਹੈ। ਪੰਜਾਬ ਦੇ ਵਿਚ ਮੈਂ ਵਨ ਡੇ ਉੱਡਿਆ, ਉੱਥੇ ਮੇਰੇ ਘੰਟੇ ਬਣੇ ਨੇ 87 ਹੈ। ਮੈਂ ਲਾਹੌਰ ਚ ਕਿਸੇ ਨੰਬਰ ਚ ਵੀ ਨੀ, ਪੰਜਾਬ ਚ ਮੈਂ ਪਹਿਲੇ ਨੰਬਰ ਤੇ ਆ। ਬੰਦੇ ਨਹੀਂ ਖੁੱਲ ਕੇ ਕਬੂਤਰ ਡਾ ਸਕਦੇ ਯਾਰ, ਐਵੇਂ ਟਾਈਮ ਹੀ ਨੀ ਹੈਗਾ। ਦਿਓ ਟਾਈਮ, 500 ਛੱਤ ਲਾਹੌਰ ਚੋਂ ਨਿਕਲ ਆਵੇ,
करो ना टाइम साढ़े अठ बजे का करो एवं ना लाहौर रेंज लाहौर लाहौर वाले टूडे ने है टाइम ही नहीं है कबूतर भी ओवर टाइम होंगे रहे फिर ओवर टाइम क्यों फिर किसी कबूतर ओवर टाइम बेंदे पे ने किसी काम ही नहीं आंदे यार लाहौर वाले को जवाब है के साडे कोल आ जाओ इधर आके छत बना लो इधर दो साल ना लाहौर का साढ़े अठ का टाइम कर लो लाहौरिया टाइम परचे वेख लिया मौसम उड़ाएगा कबूतर कई उस्ताद नस गए आ गए डा के मैं ना ही लेना चाहता डर ना बंदा कठा बंदा कठा उडे ना कम्पीटिशन हो ना बंद शोर आवे असी कदो कहने कठे ना उडो सारा लाहौर लाहौर चार चार चैंपियन आउंडे ने एडा कोई शहर है सारा लाहौर कठा करो लाहौर छोटा शहर नहीं है छोटा ही है यार एना कोई शहर है मेरी गल सुनो लाहौर यूनिवर्सिटी है लाहौर यूनिवर्सिटी है इस यूनिवर्सिटी के प्रोफेसर कौन ने तुसी जिन्ना टाइम प्रबंध किते ने तुसी ए कानून इत्थे लागू यार विसाख दा 8 बजे है यार विसाख 8 बजे है ना ठीक है पहले तो प्रोफेसर गेट दा भी 8 बजे है प्रोफेसर हो गए ने बुड्ढे ठीक है नवे बंदे लियाओ है ओ लाहौर दे फैसले करन पुराने सारे साइड ते हट जाओ तो लाहौर दा तुसी रिजल्ट वेख लिया जे रिजल्ट दे पता नहीं नवे आ के ले आ गए पुराने दी चौधर मुक जाएगी यार चौधरी है ना चौधर पुराने दी चौधर मुक जानी है ना चौधर ने शौक खराब कीता है तो चौधरी सानू पुछन लग जंदी तोडा रिजल्ट क्यों नहीं आंदा रिजल्ट और लंगड़े उठते मैं कबूतर रखा नहीं पैंदे मेरी गल सुनो मेरी गल सुनो जो बनाए होवे ते बाहर दा बंदा आ के कबूतर डालनी ने इथे ओ भी चौधरी ने जिन्ना ने अल्हम्दुलिल्लाह ए किते हुन भावे कबूतर लगदे वरना इथे ओ चौधरी जिन्ना दे घर कबूतर भी नहीं हैगे हां तो कहंदे ये साडे तो वड्डा चौधरी कोई नहीं हैगा फिर अगला की करोगे शगिर्द हो जाओगे किन्दे मैं हो जाऊंगा शगिर्द चलो लो जी गल मुक गई है सेंचुरियां बाहर वजदियां पईयां ना यारवीं बाजी तक जिहड़ी सेंचुरियां मारन दे ने बड़े बड़े वे नामी शगिर्द ने अंडे खा दसो बैठे कल्चर ही लगता है कल्चर में वैसे क्या होता ना लाहौरिया बाहर नहीं बैठे लोग शगिर्द लाहौरिया बाहर नहीं बैठे बैठे ने फिर इतने बह के दह के दहा मैं उदन मना भी बाकी सेंचुरियां मारियां ने ठीक अल्लाह पाक इज्जत दी उसे डाले पे हर इलाके अपना अपना शौक है उत्थे वैदर मैं लाहौर के वैदर तो सख्त वैदर समझते नहीं किधरे हम दुबई च इन्नी गर्मी पैंदी कहर पैंदा कुंजा पुंजा
ਜਾਂ ਥੱਲੇ ਕਬੂਤਰਾਂ ਦੀ ਆਤਮਾ ਰੁਲ ਜਾਂਦੀ ਤੇ ਬੰਦ ਜਾਂਦਾ ਸੱਤ ਸੱਤ ਵਜੇ ਬੰਦ ਹੈ ਕੀ ਵਜ੍ਹਾ ਉਹਦੀ ਚਲੋ ਇਹ ਵਜ੍ਹਾ ਹੀ ਦੱਸ ਦਿਓ ਨਮੀ ਹੈ ਨਾ ਉੱਥੇ ਬਹੁਤ ਜ਼ਿਆਦਾ ਯਾਰ ਉੱਥੇ ਜੇ ਉੱਥੇ ਦੁਬਈ ਚ 51 ਟੈਂਪਰੇਚਰ ਰਹਿੰਦਾ 75 ਨਮੀ ਵੀ ਹੈ ਨਮੀ ਬੜੀ ਹੈ ਹਾਂਜੀ ਨਮੀ ਵੀ ਪੈਣਾ ਕਬੂਤਰ ਲੰਮਾ ਉੱਡ ਜਾਂਦਾ ਤੇ ਮਰਨਾ ਜਾਂ ਭੁੱਜ ਗਿਆ ਕਬੂਤਰ ਅੱਛਾ ਲਾਹੌਰ ਚ ਨਮੀ ਦਾ ਤਨਾਸਬ ਘੱਟ ਹੁੰਦਾ ਹੈ ਓਏ ਲਾਹੌਰ ਤੇ 7 ਤੇ ਆ ਜਾਂਦੀ ਏ ਇੱਧਰ ਪ੍ਰਾਇਮ ਮੌਸਮ ਵਿੱਚ ਕਬੂਤਰ ਨੂੰ ਮਾਰਦਾ ਹਾਂ ਭਾਈ ਜਾਨ ਇੱਥੇ 7-8 ਤੇ ਨਮੀ ਆਈ ਵੇਖੀਏ ਜੋ ਡਰਾਇਆ ਹੋਣਾ ਸਾਹ ਨਹੀਂ ਆਣਾ ਬੰਦੇ ਜੋ ਸਾਹ ਨਹੀਂ ਨਿਕਲਣਾ ਕਬੂਤਰ ਜਾਨ ਚੜਾ ਜਾਂਦਾ ਹੈ ਦੇਖੋ ਹਰ ਬੰਦੇ ਨੇ ਹਰ ਤਰ੍ਹਾਂ ਦੀ ਵੀਡੀਓ ਬਣਾਈ ਹਰ ਤਰ੍ਹਾਂ ਦੀ ਇਹਦਾ ਉਮਰ ਤੋਂ ਹਰ ਕੋਲ ਮੈਂ ਤਾਂ ਚੀਜ਼ ਦੱਸਣਾ ਤੁਸੀਂ ਮੁਆਜ਼ਨਾ ਕਰਨਾ ਹੁਣ ਅੱਛਾ ਦੱਸੋ ਦੱਸੋ ਉਮਰ ਭਾਈ ਤੈਨੂੰ ਕਰਨਾ ਜਰਾ ਹਾਂ ਹਰ ਬੰਦੇ ਨੇ ਹਰ ਤਰ੍ਹਾਂ ਦੀ ਮੂਵੀ ਬਣਾਈ ਹੈ ਹਾਂ ਲਾਹੌਰ ਦੇ ਲੋਕੀ ਜਦੋਂ ਗਰਮੀ ਜ਼ਿਆਦਾ ਪੈਂਦੀ ਹੈ ਡਰਾਈ ਮੌਸਮ ਹੁੰਦਾ ਹੈ ਲਾਹੌਰ ਦੇ ਲੋਕੀ ਕਹਿੰਦੇ ਕਬੂਤਰ ਕੁੰਡੀਆਂ ਚ ਬਾਹਰ ਨਿਕਲਦੇ ਵੇ ਕਦੀ ਬਾਹਰ ਵੀ ਸੁਣਿਆ ਜੇ ਤੇ ਕਬੂਤਰ ਕੁੰਡੀਆਂ ਦੱਸੋ ਮੈਨੂੰ ਅੱਜ ਤੱਕ ਤੁਸੀਂ ਮੁਆਜ਼ਨਾ ਕਰਨਾ ਜੀ ਹੁਣ ਤੇ ਕੁੰਡੀਆਂ ਵੀ ਕਬੂਤਰ ਬੈਠੇ ਹੋਣਾ ਇਸ ਤਰ੍ਹਾਂ ਤੇ ਲਾਹੌਰ ਦੇ ਲੋਕਾਂ ਦੇ ਕਿਸੇ ਦੇ ਕਬੂਤਰ ਇਸ ਤਰ੍ਹਾਂ ਬਹਿੰਦੇ ਜੀ ਉਹ ਕਾਹਦੇ ਤੋਂ ਹੈ ਮੌਸਮ ਦੀ ਤੇ ਅਲੂਦਗੀ ਦੀ ਵੈਦ ਹੋ ਸਰ ਤੁਸੀਂ ਦੱਸੋ ਨਾ ਪਿੰਡੀ ਜੇਲਮ ਗੁਜਰਾਤ ਸਾਰੇ ਸਾਡੇ ਮੋਹਤਰਮ ਉਸਤਾਦ ਨੇ ਦੱਸੋ ਕਦੀ ਉਹਨਾਂ ਦੇ ਕਬੂਤਰ ਇਸ ਤਰ੍ਹਾਂ ਬੈਠੇ ਹੋਣ ਕੁੰਡੀਆਂ ਦੇ ਆਲੇ ਦੁਆਲੇ ਲੈਣਾ ਲਾ ਕੇ ਯਾਨੀ ਲੁੱਬੇ ਲਬਾਬ ਇੱਥੇ ਇਹ ਆਂਦਾ ਕਿ ਤੇ ਅਲੂਦਗੀ ਔਰ ਮੌਸਮ ਦਾ ਫਰਕ ਹੈ ਹੁਸ਼ਕ ਬਹੁਤ ਹੈ ਜਿਹਦੀ ਵਜ੍ਹਾ ਤੋਂ ਕਬੂਤਰ ਉਸ ਤਰ੍ਹਾਂ ਪਰਫਾਰਮ ਨਹੀਂ ਕਰ ਪਾਉਂਦਾ ਇਹੀ ਕਬੂਤਰ ਜਦ ਬਾਹਰ ਜਾਂਦਾ ਹੈ ਤੇ ਉਹ ਬਿਹਤਰੀਨ ਕਿਸਮ ਦਾ ਸਾਡੇ ਨੂੰ ਦੱਸਦੇ ਵੇ ਇਹਨਾਂ ਕਬੂਤਰ ਜਾ ਕੇ ਬਾਹਰ ਸ਼ਾਮਾ ਪਾ ਰਹੇ ਹੁੰਦੇ ਨੇ ਉਹ ਕਿਉਂ ਉਹ ਇੱਥੋਂ ਦੇ ਮੌਸਮ ਵੇਖ ਕੇ ਗਏ ਹੁੰਦੇ ਨੇ ਇਹ ਮੁੰਡਾ ਮੇਰਾ ਸ਼ਗਿਰਦ ਉਹਨੇ ਕਬੂਤਰ ਦਿੱਤੇ ਹੈ ਇੱਥੇ 12 ਵਜੇ ਤੱਕ ਬੈਂਦੇ ਹਨ ਫੜਦ ਦੇ ਉੱਥੇ ਇੱਥੇ ਫੋਨ ਤੇ ਸਾਡੇ ਬਹਿ ਗਏ ਹੁੰਦੇ ਉਹਦੇ ਰਾਤ ਸ਼ਾਮ ਸ਼ਾਮ ਤੱਕ ਨਿਕਲਦੇ ਆ ਕਬੂਤਰ ਗੁਜਰਾਤ ਤੋਂ ਆ ਪਾ ਪੈਲੀਆਂ ਕਬੂਤਰ ਰੱਖੇ ਨੇ ਉਹਨਾਂ ਇਹਨਾਂ ਨੂੰ ਮਿਕਸ ਕਰੀਏ ਰਾਤਾਂ ਪਾ ਦਿੰਦੇ ਨੇ ਦੋਵੇਂ ਆਪਸ ਵਿੱਚ ਲਾਓ ਤੇ ਮਾਸ਼ਾਅੱਲਾ ਤਗੜਾ ਤਗੜਾ ਦਿੰਦੇ ਨੇ ਤੇ ਡੱਬ ਵਾਲੇ ਤੁੰਜ ਵੀ ਅਸੀਂ ਜੈਨੂਇਨ ਵੀ ਪਿਓਰ ਵੀ ਡਾਏ ਨੇ ਉਹ ਵੀ ਅੱਲਾਹ ਰਹਿਮਤ ਨਾਲ ਉੱਡੇ ਨੇ ਔਰ ਟੈਡੀ ਜਿਹੜਾ ਜੈਨੂਇਨ ਉਹ ਵੀ ਬੜਾ ਉੱਡਦਾ ਜਿਹਨੂੰ ਕੋ 6 ਕਬੂਤਰ ਆਇਆ ਨੇ ਇਹ ਨੰਬਰਦਾਰ ਕੋਲ ਜਿਹੜਾ ਵੀ ਟੈਡੀ ਮੀਦੇ ਦਾ ਵੀ ਟੈਡੀ ਹਰ ਬੰਦੇ ਨੇ ਆਪਣੇ ਆਪਣੇ ਇਹਦੇ ਕੋਲ ਮੇਰੇ ਵਾਲਾ ਕਬੂਤਰ ਹੈਗਾ ਸਬਦ ਮੋਤੀ ਵਾਲਾ ਅਸਲ ਡੱਬ ਵਾਲਾ ਹੈ ਠੀਕ ਹੈ ਤੇ ਪਰਿਵਾਰ ਨਾਲ ਪੁੱਛ ਲਓ ਕਿੰਨੀ ਦਫਾ ਜੇਲ੍ਹ 'ਚ ਵੀ ਰਾਤ ਰਹੇ ਜਦੋਂ ਖੁੱਲਾ ਛੱਡਣਾ ਉਦੋਂ ਰਾਤ ਆ ਜਾਂਦਾ ਤੇ ਸ਼ਾਇਦ ਜਿਹੜੇ ਮੱਥੀ ਡਾਏ ਨੇ ਉਹ ਹੀ ਕਹਾਂਗਾ ਮੇਰੇ 6 ਕਬੂਤਰ ਨੇ ਇਹ ਪਿੱਛੇ ਫੜਦ ਜਦੋਂ ਦਿੰਦਾ ਹਾਂ ਮੈਂ 3 ਬਾਹਰ ਜਾਂ ਬੰਨ ਕੇ ਛੱਡਿਆ ਰਾਤ ਰਿਹਾ ਪਿੱਛੇ ਜੇਲ੍ਹ ਦੀ ਗੱਲ ਹੈ ਤੇ ਖੁੱਲਾ ਜਦੋਂ ਮੈਂ ਛੱਡਿਆ ਰਾਤ ਰਿਹਾ ਗਿਆ ਮੈਂ ਚਾਰ ਚੜ੍ਹ ਕੇ ਪੰਜ ਫੜਕ ਦਿੰਦਾ ਰਿਹਾ ਬਹਿੰਦਾ ਰਿਹਾ 1.5-2 ਵੀ ਜਿੱਦਾਂ ਖੁੱਲਾ ਛੱਡਿਆ 3 ਕਬੂਤਰ ਐਸੇ ਹਾਂ ਮੇਰੇ 3 ਰਾਤ ਰਹਿ ਜਾਂਦੇ ਯਾਰ ਮਾਸ਼ਾਅੱਲਾ ਬੜਾ ਤਗੜਾ ਕਬੂਤਰ ਹੈ ਯਾਰ ਬਹੁਤ ਅੱਛਾ ਕਬੂਤਰ ਬਹੁਤ ਅੱਛਾ ਖਾਸੀਅਤ ਅਗਰ ਕੋਈ ਪੁੱਛ ਲੈ ਜੈਸਾ ਜੇ ਕਿਸੇ ਕੋ ਆਇਆ ਦਾਓ ਫਿਰ ਖਾਸੀਅਤ ਕੀ ਖਾਸੀਅਤ ਤੇ ਖਾਸੀਅਤ ਉਹ ਹੀ ਨਾ ਜਿਹੜੇ ਡਾਂਦੇ ਨੇ ਉਹਨਾਂ ਨੂੰ ਹੀ ਪਤਾ ਤੈਨੂੰ ਜਿਹੜੇ ਵੇਖ ਰਹੇ ਨੇ ਹੁਣ ਉਹ ਹੀ ਦੱਸਣ ਦੇਣਾ ਸ਼ਾਹੀ ਹੁਣ ਤੁਸੀਂ ਤਾਂ ਐਨਕ ਲਾਈ ਮਾਸ਼ਾਅੱਲਾ ਤੇ ਦੇਵਾਨੰਦ ਬਣੇ ਤੁਸੀਂ ਤੇ ਮੇਰੇ ਪਿੱਛੇ ਬਹਿ ਗਏ ਹੋ ਕਿਉਂਕਿ ਮੈਂ ਚਾਰ ਸੱਚੇ ਸਵਾਲ ਪੁੱਛ ਲਏ ਨੇ ਤੁਹਾਡੇ ਤੋਂ ਇਹ ਸੱਚ ਹੀ ਬੋਲ ਰਿਹਾ ਸੀ ਅਸੀਂ ਜਦੋਂ ਝੂਠ ਬੋਲਣ ਡਿਆ ਮੈਂ ਸੱਚੇ ਸਵਾਲ ਪੁੱਛ ਲਏ ਤੁਸੀਂ ਸਾਰੇ ਨਾ ਮਿਲ ਬੈਠ ਕੇ ਯਾਰ ਸ਼ੌਕ ਨੂੰ ਵਧਾਓ ਬੰਦ ਨਾ ਕਰੋ 70% ਤੋਂ ਜੀ ਨੁਕਰੇ ਲਾਤਾ ਜੇ ਤੇ ਸਾਹਿਬ ਵਾਲਾ ਪੁੱਛਦਾ ਸਾਹਿਬ ਇੱਕ ਬੰਦਾ ਕਮੈਂਟਸ ਕਰਦਾ ਮੈਂ ਮੇਰੇ ਵੀ ਤੁਹਾਡੇ ਵਾਲੇ ਵੀ ਤੇਤੇ ਲਾਉ ਚਾ ਗੁੰਡੇ ਬੜਾ ਅੱਛੀ ਉਹ ਦੱਸੋ ਨਾ ਕੋਈ ਸੈਂਚਰੀ ਵੀ ਨਹੀਂ ਸੀ ਮਾਰੀ ਉਸਤਾਦ ਦੇ ਮੋਦਰਮ ਨੇ ਸੈਂਚਰੀਆਂ ਸੈਂਚਰੀ ਨਹੀਂ ਸੀ ਮਾਰੀ ਉਸਤਾਦ ਦੇ ਮੋਦਰਮ ਖਾਲੀ ਬਾਜ਼ੀਆਂ ਜਿੱਤ ਕੇ ਗਏ ਸੀ ਤੋਂ ਉਹ ਉਸਤਾਦ ਦੇ ਮੋਦਰਮ ਅਗਰ ਇੱਥੋਂ ਆਏ ਸੀ ਤੇ ਸੈਂਚਰੀ ਨਹੀਂ ਸੀ ਮਾਰੀ ਉਸਤਾਦ ਹੋਣਾਂ ਨੇ ਉਸਤਾਦ ਵੀ ਉਸ ਮੌਸਮ ਦੇ ਵਿੱਚ ਟੈਂਪਰੇਚਰ ਲੂਜ਼ ਟੈਂਪਰੇਚਰ ਸੀ ਤੇ 5-6 ਵਜੇ ਤੱਕ ਕਬੂਤਰ ਉਡਾਏ ਸੀ ਉਹਨਾਂ ਨੇ ਕਸਮ ਜਿੱਤਿਆ ਵੀ 4 ਵਜੇ ਤੱਕ ਕਬੂਤਰ ਉਸਤਾਦ ਮਲਕ ਕਸਮ ਜਿੱਤਿਆ ਵੀ ਸੀ ਸਤਾ ਮੁਸਤਫਾ ਅੱਛਾ ਡਾਣਾ ਕਬੂਤਰ ਗੁਜਰਾ ਅੱਛਾ ਕਬੂਤਰ ਲੈ ਲੇਕਿਨ ਸੈਂਚਰੀ ਤੱਕ ਬੈਂਦਾ ਹਾਂ ਜੀ ਗੱਲ ਪਤਾ ਕੀ ਹੈ ਇੱਥੇ ਸੈਂਚਰੀਆਂ ਨਹੀਂ ਵੱਜਦੀਆਂ ਅਗਰ ਦੇਖੋ ਇਹ ਕੀ ਮੈਂ ਸਮਝਣਾ ਫਜ਼ੂਲ ਬਹਿਸ ਵੀ ਉੱਥੇ ਸੈਂਚਰੀ ਵੱਜਦੀ 11 ਕਬੂਤਰਾਂ ਦਾ ਉੱਥੇ 11 ਉੱਡਦੇ ਨੇ ਸਾਡੇ ਕੋਲ 7 ਉੱਡਦੇ ਨੇ ਅੱਛਾ ਵੈਸੇ ਮੈਂ ਇੱਕ ਤਸਦੀਆ ਕਰਵਾਉਣਾ ਚਾਹ ਰਿਹਾ ਵੈਸੇ ਨੌਲੇਜ ਲਈ ਸਵਾਲ ਹੈ ਮੈਂ ਜਿੰਨੇ ਵੀ ਸਵਾਲ ਕਰ ਰਹੇ ਹਾਂ ਉਹਦਾ ਮਕਸਦ ਕੋਈ ਨੈਗੇਟਿਵ ਨਹੀਂ ਹੈ ਨੌਲੇਜ ਮਕਸਦ ਹੈ ਕਿ 7 ਇੱਕ ਜਗ੍ਹਾ 7 ਕਬੂਤਰ ਉੱਡ ਰਹੇ ਨੇ ਤੇ ਇੱਕ ਜਗ੍ਹਾ 11 ਉੱਡ ਰਹੇ ਨੇ ਫਰਜ਼ ਮਾਲ ਜਿਸ ਤਰ੍ਹਾਂ ਲੋਕ ਬਾਜ਼ੀ ਲਾ ਲੈਂਦੇ ਨੇ ਕਿ ਤੂੰ 11 ਹੀ ਉਡਾ ਮੈਂ 7 ਨੂੰ ਡਬਲ ਮੋੜ ਲਾ ਕੇ ਪ੍ਰਵਾਸ ਚ ਫਰਕ ਪੈਂਦਾ ਸਰ ਤੁਸੀਂ ਦੇਖੋ ਨਾ ਅਗਰ ਬਾਹਰ ਸੈਂਚਰੀ ਵੱਜਦੀ ਪਈ ਹੈ ਉਹ 11 ਨਾਲ ਵੱਜਦੀ ਹੈ ਦੂਜੇ ਲੈਵਲ ਸਪੋਰਟ ਕਰਦਾ ਹੈ ਇੱਕ ਮਿੰਟ ਸਪੋਰਟ ਹਾਂ ਇੱਕ ਪਾਸੇ 11 ਇੱਕ ਪਾਸੇ 7 ਜਦੋਂ ਮੈਂ ਜੋ ਕਹਿਣਾ ਵਾਂ ਕਿ ਭਾਈ ਜਾਨ ਮੈਂ ਪੰਜਾਬ ਉੱਡਦਾ ਯਾਨੀ ਐਕਸਟਰਾ ਕਬੂਤਰ ਉੱਡਣਾ ਸਪੋਰਟ ਮਿਲਦੀ ਡਬਲ ਰੰਗ ਲਾਉਣ ਦਿਓ ਜਾਂ ਡਬਲ ਮੋਹਰ ਲਾਉਣ ਦਿਓ ਤੁਸੀਂ ਸਾਰੇ ਕਹਿੰਦੇ ਨਹੀਂ ਜੀ ਸਪੋਰਟ ਹੈ
ਯਾਨੀ ਕਿ ਸਪੋਰਟ ਤਾਂ ਫਿਰ ਹੋਈ ਨਾ ਹੈ ਘੰਟੇ ਤਾਂ ਵੱਡੇ ਵੱਜ ਗਿਆ ਨਾ ਤੇ ਜੇ ਸਪੋਰਟ ਨਹੀਂ ਹੈਗੀ ਤੇ ਫਿਰ ਡਾਨ ਦਿਓ ਸ਼ਾਹੀ ਸਾਨੂੰ ਪੰਜਾਬ ਆਇਆ ਕੋਈ ਠੇਕਾ ਹੈ ਉਹ ਆਪਣੇ ਉੱਥੇ ਡਾਨ ਸ਼ਾਹੀ ਉਹ ਆਪਣੀ ਕਬੂਤਰਬਾਜੀ ਅੱਛੀ ਕਰਦੇ ਫਿਰ ਉਹ ਮੋਦਰੇ ਸਾਡੇ ਉਸਤਾਦ ਠੀਕ ਅੱਛੀ ਕਰਦੇ ਮੈਂ ਅੱਗੇ ਕਹੇ ਫਜ਼ੂਲ ਬਹਿਸ ਹੈ 11 ਸੱਤਾਂ ਦਾ ਤਾਂ ਕੋਈ ਕੰਪੀਟੀਸ਼ਨ ਹੀ ਨਹੀਂ ਹੈਗਾ ਇੱਕ ਚੀਜ਼ ਦੂਸਰੀ ਚੀਜ਼ ਇਹ ਜਿਹੜੇ ਸਵਾਲ ਕਰਨ ਤੋਂ ਪਹਿਲਾਂ ਨਾ ਪਹਿਲਾਂ ਤਾਂ ਪੰਜਾਬ ਦੇ ਤੇ ਲਾਹੌਰ ਦੇ ਕਾਨੂੰਨ ਇੱਕ ਕਰੋ ਟਾਈਮਿੰਗ ਇੱਕ ਕਰੋ ਤੇ ਮੌਸਮ ਇੱਕ ਕਰੋ ਨਹੀਂ ਲਾਹੌਰ ਆਪਣੀ ਟ੍ਰੈਡੀਸ਼ਨ ਕਿਸ ਤਰ੍ਹਾਂ ਛੱਡ ਸਕਦਾ ਸ਼ਾਹੀ ਮੌਸਮ ਇੱਕ ਕਰੋ ਤੇ ਟਾਈਮ ਤੇ ਵਧਾ ਸਕਦੇ ਹੋ ਕਿ ਨਹੀਂ ਵਧਾ ਸਕਦੇ ਵਧਾ ਦੇ ਦਿੱਤੇ 8 ਵਜੇ ਅਸੂ ਇਹ ਚੁੜ ਸਕਦੇ ਬਜੇਟ ਦਾ ਕੰਪੜਾ ਮਸਲਾ ਹੈ ਕਿੱਥੇ ਵਧਾ ਜੇੜ ਦਾ ਕੀ ਮਸਲਾ ਹੈ ਜੀ ਗਰਮੀ ਦਾ ਦੱਸਿਆ ਤੁਹਾਨੂੰ ਅੱਛਾ ਲੋਦਗੀ ਦੇ ਗੰਦ ਪਿਲ ਜਾ ਨਹੀਂ ਤੋਂ ਦੇ ਚ ਹੈ ਨਾ ਤੁਸੀਂ ਨਰਮ ਮੌਸਮ ਦੇ ਵਿੱਚ ਨਰਮ ਮੌਸਮ ਚੋਂ ਚੈਂਪੀਅਨ ਹੀ ਹੋਏ ਹਾਂ ਜੇ ਪੰਜਾਬ ਦੇ ਤੁਸੀਂ ਨਰਮ ਮੌਸਮ ਦੇ ਵਿੱਚ ਜਦੋਂ ਸੱਤ ਕਬੂਤਰਾਂ ਦਾ ਵਾਂਡ ਡਾਇ ਚੈਂਪੀਅਨ ਹੀ ਗੱਲ ਉਹ ਹੀ ਆ ਜਾਂਦੀ ਹੈ ਨਾ ਕਿ ਸੱਤ ਕਬੂਤਰਾਂ ਦੇ ਟਾਈਮਿੰਗ ਉਹ ਕਰੋ ਤੁਸੀਂ ਤੇ ਉਹ ਆਟੋਮੈਟਿਕ ਤੁਹਾਨੂੰ ਨਜ਼ਰ ਆਏਗਾ ਫਰਕ ਯਾਰ ਪੰਜਾਬ ਵਾਲੇ ਮਾਸ਼ਾਅੱਲਾ ਬੜਾ ਚੌੜਦੇ ਬਣਾਏ ਨੇ ਸੱਤ ਕਬੂਤਰਾਂ ਨਾਲ 95 ਘੰਟੇ ਬਣੇ ਹੋਏ ਨੇ 99 ਵੀ ਬਣੇ ਨੇ ਮੇਰੀ ਛੱਤ ਤੇ ਬਣੇ ਨੇ 99 ਘੰਟੇ ਬਣਾਏ ਨੇ 10 ਲੱਖ ਰੁਪਇਆ ਦੇ ਦੇਣਾ ਦਾਣਾ ਪਾਣੀ ਛੱਕ ਦੇ ਦੇ ਉਹ ਨਹੀਂ ਕੋਈ ਦਿਨ ਬਣ ਜਾਂਦਾ 12 ਜੀ ਕਬੂਤਰ ਦਾ ਸ਼ੇਡ ਬਣਾ ਦੇਣਾ ਇਹ ਕਬੂਤਰ ਜੇ ਸਬਜ਼ ਮੋਤੀ ਆਏ ਆਏ ਭਾਈ ਜਿੰਦੇ ਅੱਛੇ ਉੜਦੇ ਆ 95 ਘੰਟੇ ਹੀ ਬਣੇ ਤੇ ਸਾਡੀ ਦਾ ਇਹ ਵੇਖੋ ਸਾਡਾ ਸ਼ੁਗਰ ਬਾਜੀ ਡਾਨ ਅਸੀਂ ਦਾ 6 ਪਲੇਅਰ ਨੂੰ 6 ਪਲੇਅਰ ਨਾਲ ਸਾਡੀ ਖੋਇਆ ਛੇ ਕਿ ਬਾਜੀ ਡਾਨ ਜਿੰਨੇ 95 ਘੰਟੇ ਬਣਾਏ ਤੁਸੀਂ ਦਾਵਤ ਦੇ ਦਿੱਤੀ ਹੈ ਪੂਰੇ ਲਾਹੌਰ ਨੂੰ ਹਾਂਜੀ ਔਰ ਉਮੀਦ ਹੈ ਕਿ ਤੁਹਾਡੀ ਦਾਵਤ ਦਾ ਬੜਾ ਮੁਸਬਤ ਜਵਾਬ ਆਏਗਾ ਇੱਕ ਅੱਛਾ ਸ਼ੌਕ ਦੇਖਣ ਨੂੰ ਮਿਲੇਗਾ ਬਾ ਜਿਹੜੇ ਜਿਨ੍ਹਾਂ ਸਾਡੀ ਬਾਜੀ ਨਹੀਂ ਉੜਦੀ ਉਹਨਾਂ ਨੂੰ ਕੱਢ ਕੇ ਮਸਲਨ ਕਿਹਨਾਂ ਨਾਲ ਨਹੀਂ ਉੜਦੀ ਚੇਅਰਮੈਨ ਪਾਰਟੀ ਸਾਹਿਬ ਸੀਐਮ ਪਾਰਟੀ ਅੱਛਾ ਕਿਉਂ ਨਹੀਂ ਉੜਦੀ ਨਹੀਂ ਨਾ ਉੜਦੀ ਉਹ ਸਾਡਾ ਮਸਲਾ ਕੋਈ ਅੱਛਾ ਹਾਂਜੀ ਸੀਐਮ ਪਾਰਟੀ ਦੇ ਸਾਰੇ ਬੰਦਿਆਂ ਨਾਲ ਨਹੀਂ ਉੜਦੀ ਨਹੀਂ ਨਹੀਂ ਉੜਦੀ ਸਾਰਿਆਂ ਨਾਲ ਤਾਂ ਮੈਂ ਹੀ ਸਵਾਲ ਕਰ ਰਿਹਾ ਨਾ ਤੁਹਾਨੂੰ ਤੁਸੀਂ ਸਪੈਸੀਫਾਈ ਕਰੋ ਨਾ ਕਿ ਜੀ ਫਰਾਹ ਨਾਲ ਨਹੀਂ ਉੜਦੀ ਤੇ ਬਾਕੀਆਂ ਨਾਲ ਉੜਦੀ ਹੈ ਦੱਸਿਆ ਤਾਂ ਹੈਗਾ ਖਾ ਛੱਤਾਂ ਜਿਹੜੀਆਂ ਹੈਗੀਆਂ ਸੀਐਮ ਪਾਰਟੀ ਉਹਨਾਂ ਨੇ ਉੜਦੀ ਅਸਲ ਸੀਐਮਪੀ ਹੈ ਬੀਲਾ ਜੀ ਤੁਸੀਂ ਸਾਈਡ ਤੇ ਹੋ ਜਾਓ ਸਾਈ ਜਿਹੜੀ ਛੱਤਾਂ ਮੈਂ ਕਿ ਸੀਐਮਪੀ ਦੇ ਆਪ ਨੇ ਜਿਹੜੇ ਨਾਲ ਦੀ ਨਾਲ ਇਤਿਹਾਦ ਕੀਤਾ ਉਹਨਾਂ ਨਾਲ ਤੇ ਸਾਡੀ ਬਾਜੀ ਉੜਦੀ ਹੈ ਪੂਰੀ ਮੈਂ ਸਵਾਲ ਪੁੱਛੇ ਆ ਪੂਰੀ ਸੀਐਮ ਪਾਰਟੀ ਨਾਲ ਨਹੀਂ ਉੜਦੀ ਅੱਛਾ ਜੀ ਪੂਰੀ ਸੀਆਂ ਸਾਡੇ ਵੀ ਕੋਈ ਉਹਨਾਂ ਨੇ ਦੂਜਾ ਜਿਹੜੇ ਹੈਗੇ ਨਾਲ ਬੈਠੇ ਉਹਨਾਂ ਨੇ ਰਿਸ਼ਤਾ ਹੀ ਤਾਂ ਨਹੀਂ ਹੈਗੀ ਉਹਨਾਂ ਬਾਅਦ ਵੈਸੇ ਗਾਣਾ ਭਾਈ ਚੇਅਰਮੈਨਾਂ ਦੇ ਜਿਹੜੇ ਚਲੋ ਭਾਈ ਚੇਅਰਮੈਨ ਨਾਲ ਨਹੀਂ ਤੁਹਾਡੀ ਉੜਦੀ ਹਾਂਜੀ ਤੇ ਬਾਕੀ ਜਿਹੜੀਆਂ ਛੱਤਾਂ ਨੇ ਬਾਕੀਆਂ ਉੜਦੀ ਰਹੀ ਸਾਡੀ ਬਾਜੀ ਉੜਦੀ ਰਹੀਆਂ ਬਾਜੀਆਂ ਸਾਡੀਆਂ ਦੀ ਹੁਣ ਦੀ ਗੱਲ ਕਰੋ ਹੁਣ ਕਿਉਂ ਲੱਗੀ ਉਹ 2-4 ਛੱਤਾਂ ਹੈਗੀਆਂ ਉਹਨਾਂ ਨੇ ਲੱਗੀ ਬਾਜੀ ਅੱਛਾ ਹਾਂਜੀ ਜਿਹੜੇ